दसवीं अध्याय पढ़ेंगे, दूसरा ग्रंथियां दो अध्याय में चौदह चार वर्ष। क्यों जो मैं वड्डी विपता ते मन दे कष्ट नाल बहुत अंजू केर केर के तुहानू लिखिया, सो इसलिए नहीं जो तुसी दुखी होवो, सगो इसलिए जो तुसी उस प्रेम नू जानो जेड़ा मैं तुहाडे नाल बधी करदा। हालेलुया हालेलुया। कल असीं पहुंचे सीगे मुक्ति दे लई, इस मसीह ने सानू बुलाया। हालेलुया हालेलुया। और मुक्ति पाउणा साडे लई सब तो वड्डा साडा टारगेट है, एक निशाना है कि असीं किसे भी तरह मुक्ति नू प्राप्त होईए। सब कुछ प्राप्त करके अगर असीं मुक्ति नू प्राप्त नहीं हुंदे ते फिर यीशु मसीह नू असीं बार बार शरीर उत्ते चढ़ाउंदे आ। समझो कि असीं यीशु मसीह दे दुश्मन हाँ, और उसके असं बड़े रैक्टेंस कर सीखे सके और देखे से अच्छे देखते हैं। दूसरा कंथ दो चार बड़े कलेष और मन के कष्ट से मैंने बहुत से आंसू बहा बहा कर तुम्हें लिखा, इसलिए नहीं कि तुम उदास हो। हालेलुया हालेलुया। खुदा का दास बड़े कलेष के मन के कष्ट के आंसू बहा बहा के साढ़े लिए ये सब कुछ कर रहा है, सानू लिख रहा है। इसलिए नहीं कि असी उदास होइए, अपनी जिम्मेवारी वो पूरी तरह निभा रहा है, परंतु इसलिए कि तुम उस बड़े प्रेम को जान लो जो तुम जो मुझे तुमसे है। हालेलुया हालेलुया। सो मुक्ति का संदेश देण वालियां दे विच ये जज्बा होना बड़ा जरूरी है कि उन्होंने वैसी ही मुहब्बत पाई जाए जैसी मुहब्बत यीशु मसीह ने साढ़े नाल की है। हालेलुया हालेलुया। यीशु मसीह की मुहब्बत दे विच ते साड़ी मुहब्बत दे विच कोई फर्क होना नहीं चाहिए। इसलिए कहना मैं अथरू केर केर के बड़े मन उदास मन के नाल तुहानू लिखा, इसलिए कि तुसी उदास हो, परंतु इसलिए कि तुम उस बड़े प्रेम को जान लो जो मुझे तुमसे है। हालेलुया हालेलुया। सो जरूरी है कि जो असी उहदे मुक्ति के काम को पूरा करना है तो साडे विच वो प्रेम वास करे जिहड़ा मसीह यीशु दे विच है। हालेलुया। और उहदा प्रेम साडे प्रेम वर्गा नहीं है, साडे प्रेम दे विच ते उहदे प्रेम दा अंतर है। और जो असं प्रेम की परिभाषा समझते हैं तो असी इस काबल नहीं सी कि साडे नाल प्रेम करता, लेकिन फिर भी उन्हें प्रेम किया है। असं कई बार कह दें कि नहीं जो फलाना बंद इस लायक नहीं है, इस काबल नहीं है कि असी उहदे नाल मिलवर्तन रखिए जां उहदे नाल प्रेम करिए, पर उत्थे साडा ध्यान रखना चाहिए जिन्हें साडे नाल प्रेम किया उन्हें भी इस तरीके नाल किया। असी काबल हैगे नहीं सी, पर फिर भी उन्हें साडे निकम्मियां दे नाल मुहब्बत की, और यही मसीह की मुहब्बत है कि असी भी दूसरों के नाल उस तरीके मुहब्बत कर सकी। चेले चलाव से कहते किन्नी बारी माफ करिए भरा नूं, आप ही कंडीशन रखते पे आ मेज़ तो पहले यीशु मसीह वड्डा हुक्म दे दे छोटे दे विच नबेड़ लैंदे आ, कहते किन्नी बारी माफ करिए नाल ही आप ही कहते सत बारी। हाँ जी सत, जल्दी जल्दी नबेड़ा करना चाहते हैं भी फटाफट यीशु मसीह नूं पक्का कर लीए भी इन्नी बार कर सकते, तो उस तो बाद फिर साडा जो मन जाऊगा असी कर लवेंगे। तो यीशु मसीह ने पूछते किन्नी बारी माफ करिए कि सत्त बारी, कहना जी सत्त की किन्नी गुणा सत्तर, हूँ कहना सत्त की सत्तर गुणा तुसी माफ करना है तो किन्ने पा जाते सत्तू सात। हाँ जी, इन्नी बारी माफ करना बड़ा औखा काम है। वह सिंगल हिसाब के ही फटाफट निर्णय लेना चाहते थे, लेकिन यीशु मसीह ने मल्टीप्लाई कर दिता, कहना इदा नहीं काम बनना, तुसी जिहड़ी थां तों बोलदे हो मैनूं तुहाडी भावना दा पता आ। फटाफट कहिंदे वी हाँ जी, फिर त्याग पत्री दे सकदे ना मूसा दे शर्म दे मुताबक। यीशु मसीह कहिंदा वी हुण फर्क आ गया, हुण मैनूं तलाक तों नफरत है। हालेलुया हालेलुया। तो जदों मुहब्बत आ ते कहिंदा वी सत्त वारी नहीं सत्त दी सत्तर गुणा तुसी माफ करन दे अपने विच जज्बा रखना है, तां कि जिस मुहब्बत दा करके परमेश्वर ने सारा इंतजाम किया वह मुहब्बत ही लोगों खिंच लिया। हालेलुया। मुहब्बत ने खिंच के लैके आना, ना साडे ज्ञान ने लैके आना किसी नूं, ना साडी अकल ने लैके आना किसी नूं, ना साडी समझ ने लैके आना किसी नूं, ना साडियां बहुतियां दुआवां दे नाल, ना साडे बहुतियां रोजियां दे नाल। किहने लैके आना लोगों नूं? जदों साडे विच वह मुहब्बत होवे जिहड़ी किसी नूं अपने वल खिंच सके। हालेलुया ते मुहब्बत ही है सब कुछ। बाइबल के शुरू तो लैके अंत तक असं देखते हैं कि मुहब्बत तो उपर कोई चीज़ हैगी नहीं है, और मुहब्बत बड़े बड़े लोगों नूं हरा दिंदी है। नफरत करने वाला हमेशा हारदा है,
ਮੁਹੱਬਤ ਹਮੇਸ਼ਾ ਜਿੱਤ ਜਾਂਦੀ ਹੈ। ਹਾਲੇਲੂਇਆ ਹਾਲੇਲੂਇਆ। ਉਹਨਾਂ ਨੇ ਸੋਚਿਆ ਸੀ ਵੀ ਸ਼ਾਇਦ ਅਸੀਂ ਇਹਨੂੰ ਸਲੀਬ 'ਤੇ ਲਟਕਾ ਦੇਵਾਂਗੇ ਔਰ ਇਹਦਾ ਕੰਮ ਖਤਮ ਹੋ ਜਾਵੇਗਾ। ਉਹਨਾਂ ਦੀ ਆਪਣੀ ਇਹ ਅਕਲ ਸੀ, ਪਰ ਉਹ ਨਹੀਂ ਸੀ ਜਾਣਦੇ ਵੀ ਜਿਹਨੇ ਤੁਹਾਡੇ ਨਾਲ ਮੁਹੱਬਤ ਕੀਤੀ ਆ ਉਹਦਾ ਇੰਤਜ਼ਾਮ ਹੀ ਕੁਛ ਵੱਖਰਾ ਹੈ। ਹਾਲੇਲੂਇਆ ਹਾਲੇਲੂਇਆ। ਅਸੀਂ ਆਪਣੀ ਅਕਲ ਦੇ ਨਾਲ ਸੋਚਦੇ ਹਾਂ ਪਰ ਉਹਦੀ ਅਕਲ ਸਾਡੇ ਤੋਂ ਕਿਤੇ ਜ਼ਿਆਦਾ ਹਟ ਕੇ ਕੰਮ ਕਰਦੀ ਆ। ਮੁਹੱਬਤ ਸੀ ਉਹਦੀ ਅਤੇ ਫਿਰ ਉਹ ਸਲੀਬ ਦੇ ਉੱਤੇ ਲਟਕਿਆ ਹੋਇਆ ਕਹਿ ਰਿਹਾ ਪਿਤਾ ਇਹਨਾਂ ਨੂੰ ਮਾਫ਼ ਕਰ ਕਿਉਂਕਿ ਇਹ ਨਹੀਂ ਜਾਣਦੇ ਕਿ ਇਹ ਕੀ ਕਰ ਰਹੇ ਹਾਂ। ਹਾਲੇਲੂਇਆ। ਅਤੇ ਜੇ ਮੁਹੱਬਤ ਨਾ ਹੁੰਦੀ, ਨਫ਼ਰਤ ਹੁੰਦੀ ਤਾਂ ਕੰਮ ਮੁਸ਼ਕਲ ਹੋ ਜਾਣਾ ਸੀ। ਮੁਹੱਬਤ ਮਰ ਕੇ ਵੀ ਜਿੱਤ ਗਈ। ਹਾਲੇਲੂਇਆ। ਅਤੇ ਨਫ਼ਰਤ ਜਿੱਤ ਕੇ ਵੀ ਹਾਰ ਗਈ। ਮੁਹੱਬਤ ਮਰ ਕੇ ਜਿੱਤ ਗਈ, ਉਹਨਾਂ ਦੀ ਨਫ਼ਰਤ ਨੇ ਉਹਨਾਂ ਨੂੰ ਮਾਰਿਆ ਲੇਕਿਨ ਉਹਦੀ ਮੁਹੱਬਤ ਨੇ ਉਹਨੂੰ ਫਿਰ ਤੋਂ ਜਿਉਂਦਾ ਕਰ ਦਿੱਤਾ। ਹਾਲੇਲੂਇਆ। ਮੁਹੱਬਤ ਸੀ ਜਿਹਦੀ ਵਜ੍ਹਾ ਕਰਕੇ ਕਬਰ ਉਹਨੂੰ ਆਪਣੇ ਵਿੱਚ ਰੱਖ ਸਕੀ ਨਹੀਂ। ਇਹ ਮੁਹੱਬਤ ਸੀ ਇਨਸਾਨ ਦੇ ਨਾਲ ਕਿ ਉਹ ਤੜਪਣ ਵਾਲੀ ਜਗ੍ਹਾ ਦੇ ਵਿੱਚ ਵੀ ਗਿਆ ਅਤੇ ਉਹ ਵੀ ਉਹਨੂੰ ਆਪਣੇ ਵਿੱਚ ਰੱਖ ਸਕੇ ਨਹੀਂ। ਇਹ ਪਰਮੇਸ਼ੁਰ ਦੀ ਮੁਹੱਬਤ ਸੀ। ਲਿਖਿਆ ਨਾ ਪਰਮੇਸ਼ੁਰ ਨੇ ਜਗਤ ਨਾਲ ਐਸੀ ਮੁਹੱਬਤ ਕੀਤੀ ਕਿ ਉਹਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ ਤਾਂ ਜੋ ਜੋਇਆ ਕਰੋ ਉੱਤੇ ਵਿਸ਼ਵਾਸ ਲਿਆਵੇ, ਨਾਸ਼ ਨਾ ਹੋਵੇ ਬਲਕਿ ਹਮੇਸ਼ਾ ਦੀ ਜ਼ਿੰਦਗੀ ਪਾਵੇ। ਸੋ ਸਾਡਾ ਸਭ ਤੋਂ ਪਹਿਲਾਂ ਮਕਸਦ ਅਤੇ ਮਿਸ਼ਨ ਇਹੀ ਹੈ ਕਿ ਅਸੀਂ ਮੁਹੱਬਤ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕਮਜ਼ੋਰੀ ਨੂੰ ਆਉਣ ਦੇਣਾ ਨਹੀਂ। ਹਾਲੇਲੂਇਆ। ਔਰ ਜੈਸੇ ਬੜੇ ਹੁਕਮ ਐਸੇ ਲਿਖੇ ਹੋਏ ਆ ਜਿਹੜੇ ਅੱਗੇ ਅੱਗੇ ਜਾ ਕੇ ਅਸੀਂ ਦੇਖਦੇ ਹਾਂ ਕਿ ਕਿਹੋ ਜਿਹੇ ਇਨਸਾਨ ਦੇ ਨਾਲ ਕਿਹੋ ਜਿਹੀ ਮੁਹੱਬਤ ਕਰਨੀ ਹੈ ਨਾਲ, ਇਹ ਵੀ ਫਿਰ ਬਾਈਬਲ ਸਿਖਾਉਂਦੀ। ਹਾਲੇਲੂਇਆ। ਸ਼ੈਤਾਨ ਦੇ ਨਾਲ ਤਾਂ ਨਹੀਂ ਅਸੀਂ ਮੁਹੱਬਤ ਕਰ ਸਕਦੇ, ਹਾਂਜੀ ਨਾ ਦੁਸ਼ਟਾਂ ਦੇ ਨਾਲ ਸਾਡੀ ਮੁਹੱਬਤ ਹੋ ਸਕਦੀ ਹੈ, ਨਾ ਪਾਪ ਦੇ ਨਾਲ ਅਸੀਂ ਮੁਹੱਬਤ ਕਰ ਸਕਦੇ, ਨਾ ਝੂਠ ਦੇ ਨਾਲ ਅਸੀਂ ਮੁਹੱਬਤ ਕਰ ਸਕਦੇ ਹਾਂ। ਇਹਨਾਂ ਚੀਜ਼ਾਂ ਦੇ ਨਾਲ ਮੁਹੱਬਤ ਨਹੀਂ ਸਾਡੀ ਹੋਣੀ। ਮੁਹੱਬਤ ਇੱਕ ਗੁਨਾਹਗਾਰ ਦੇ ਨਾਲ ਯਸੂ ਦੀ ਨਾਈ ਸਾਡੀ ਵੀ ਹੋਣੀ ਚਾਹੀਦੀ ਹੈ। ਹਾਲੇਲੂਇਆ। ਲੇਕਿਨ ਕਿਸ ਗੁਨਾਹਗਾਰ ਦੇ ਨਾਲ ਮੁਹੱਬਤ ਆ? ਉਹ ਗੁਨਾਹਗਾਰ ਜਿਹੜਾ ਮਸੀਹ ਯਸੂ ਨੂੰ ਅਜੇ ਜਾਣਦਾ ਨਹੀਂ ਆ ਉਹਦੇ ਨਾਲ ਮੁਹੱਬਤ ਦੇ ਵਿੱਚ, ਅਤੇ ਜਿਹੜਾ ਮਸੀਹ ਨੂੰ ਜਾਣ ਗਿਆ ਉਹਦੇ ਨਾਲ ਮੁਹੱਬਤ ਦੇ ਵਿੱਚ ਫਿਰ ਫਰਕ ਆ ਜਾਂਦਾ। ਹਾਲੇਲੂਇਆ। ਮਸੀਹ ਦੇ ਵਿੱਚ ਜਿਹੜਾ ਆ ਗਿਆ ਮਸੀਹ ਨੂੰ ਪਹਿਚਾਣ ਲਿਆ, ਫਿਰ ਦੋਨਾਂ ਦਾ ਫਰਜ਼ ਬਣਦਾ ਉਸ ਮੁਹੱਬਤ ਨੂੰ ਉਸੇ ਤਰੀਕੇ ਦੇ ਨਾਲ ਕਰਨ। ਅਤੇ ਕਹਿੰਦਾ ਜਿਹਦੇ ਵਿੱਚ ਤੂੰ ਫਿਰ ਇਹੋ ਜਿਹੀ ਮੁਹੱਬਤ ਨਹੀਂ ਨਾ ਪਾਉਂਦਾ ਉਹਨੂੰ ਇਕੱਲਿਆਂ ਜਾ ਕੇ ਸਮਝਾ, ਕਲੀਸਿਆ ਦੇ ਬਜ਼ੁਰਗ ਬੁਲਾ, ਉਹਨਾਂ ਨੂੰ ਲੈ ਕੇ ਸਮਝਾ। ਜਦੋਂ ਉਹ ਇਸ ਤਰੀਕੇ ਦੇ ਨਾਲ ਵੀ ਨਾ ਸਮਝੇ ਤਾਂ ਫਿਰ ਤੇਰੇ ਅੱਗੇ ਗੈਰ ਕੌਮ ਜਿਹਾ ਹੋਵੇ। ਸੋ ਮੁਹੱਬਤ ਜਦੋਂ ਜਿਹੜਾ ਨਹੀਂ ਜਾਣਦਾ ਯਸੂ ਨੂੰ ਉਹਦੇ ਨਾਲ ਮੁਹੱਬਤ ਦਾ ਵੱਖਰਾ ਪੈਮਾਨਾ ਹੈ, ਅਤੇ ਜਿਹੜਾ ਮਸੀਹ ਨੂੰ ਜਾਣ ਗਿਆ ਉਹਦੇ ਨਾਲ ਵੱਖਰਾ ਪੈਮਾਨਾ, ਕਿਉਂਕਿ ਜਿਹੜਾ ਜਾਣ ਗਿਆ ਹੈ ਉਹਦੇ ਲਈ ਫਿਰ ਸਾਡੀ ਜ਼ਿੰਮੇਵਾਰੀ ਬਣਦੀ ਆ ਉਹਨੂੰ ਮਸੀਹ ਦੀ ਸੂਰਤ 'ਤੇ ਤਿਆਰ ਕਰਨਾ। ਹਾਲੇਲੂਇਆ। ਅਤੇ ਮਾਂ ਕਰਦੀ ਹੈ ਨਾ ਬੱਚੇ ਨੂੰ ਮੁਹੱਬਤ, ਹਾਂਜੀ, ਅਤੇ ਜਿਹੜੀ ਚੰਗੀ ਮਾਂ ਆ ਜਦੋਂ ਬੱਚਾ ਚੋਰੀ ਕਰਦਾ ਤਾਂ ਫਿਰ ਮਾਰਦੀ ਵੀ ਹੈ ਨਾ, ਅਤੇ ਜਦੋਂ ਮਾਰਦੀ ਫਿਰ ਬੱਚੇ ਨਾਲ ਮੁਹੱਬਤ ਖਤਮ ਹੋ ਜਾਂਦੀ, ਹਾਂਜੀ, ਉਹਦਾ ਮਾਰਨਾ ਹੀ ਉਹਦੀ ਮੁਹੱਬਤ ਦੀ ਨਿਸ਼ਾਨੀ ਹੈ ਤਾਂ ਕਿ ਬਚ ਜਾਵੇ ਗੁਨਾਹ ਤੋਂ। ਹਾਲੇਲੂਇਆ। ਹਾਲੇਲੂਇਆ। ਸੋ ਸੇਵਕ ਵੀ ਇੱਕ ਮਾਂ ਦੀ ਤਰ੍ਹਾਂ ਹੀ ਹੈ, ਜਦੋਂ ਮਾਰਦੇ ਆ ਤਾਂ ਉਦੋਂ ਇਹ ਨਾ ਸੋਚਿਆ ਕਰੋ ਵੀ ਤੁਹਾਡੇ ਨਾਲ ਨਫ਼ਰਤ ਕਰਦੇ ਆ, ਉਹਦੇ ਮਾਰਨ ਦੇ ਵਿੱਚ ਹੀ ਉਹਨਾਂ ਦੀ ਮੁਹੱਬਤ ਛੁਪੀ ਹੋਈ ਹੈ। ਹਾਲੇਲੂਇਆ। ਜਿਹੜਾ ਤੁਹਾਡਾ ਹਿੱਤ ਕਰੂਗਾ ਉਹ ਤੁਹਾਨੂੰ ਮਾਰੂਗਾ, ਜਿਹੜਾ ਤੁਹਾਡਾ ਹਿੱਤ ਨਹੀਂ ਕਰਦਾ ਤੁਹਾਨੂੰ ਮਾਰੂਗਾ, ਉਹਨੂੰ ਕੋਈ ਮਤਲਬ ਨਹੀਂ। ਉਹ ਕਹਿੰਦਾ ਜਾਓ ਨਰਕ 'ਚ ਜਾਓ, ਮੈਂ ਕੀ ਲੈਣਾ ਦੇਣਾ, ਮੈਨੂੰ ਤੁਸੀਂ ਚੰਦਾ ਦੇਈ ਜਾਂਦੇ ਆ, ਇਸ ਕਰਕੇ ਮੇਰਾ ਦੇਹ ਸਰੀ ਜਾਂਦਾ। ਅਤੇ ਰੋਕਣਾ ਪਾਪ ਤੋਂ ਕਹਿੰਦੇ ਆ, ਜਿਹਨੂੰ ਪਤਾ ਹੈ ਕਿ ਖੁਦਾਵੰਦ ਖੁਦਾ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ ਕਿ ਮੈਂ ਇਹਨਾਂ ਨੂੰ ਉਧਾਰ ਦਵਾਉਣਾ ਆਇਆ। ਹਾਲੇਲੂਇਆ। ਇਹਨਾਂ ਨੂੰ ਮੈਂ ਮੁਕਤੀ ਦੇ ਕੰਮ ਦੇ ਲਈ ਪੂਰੀ ਤਰ੍ਹਾਂ ਤਿਆਰ ਕਰਨਾ ਆ। ਉਹਦੀ ਜ਼ਿੰਮੇਵਾਰੀ ਜਦੋਂ ਬਣ ਜਾਂਦੀ ਹੈ ਤਾਂ ਫਿਰ ਉਹ ਮੁਹੱਬਤ ਕੰਮ ਕਰਨਾ ਸ਼ੁਰੂ ਕਰਦੀ ਹੈ, ਔਰ ਇਹ ਮੁਹੱਬਤ ਹੀ ਜ਼ਿੰਮੇਵਾਰੀਆਂ ਨੂੰ ਪੂਰਾ ਕਰਨ ਦੇ ਲਈ ਬੰਦੇ ਨੂੰ ਮਜਬੂਰ ਕਰ ਦਿੰਦੀ। ਹਾਲੇਲੂਇਆ। ਮਸੀਹ ਦੀ ਮੁਹੱਬਤ ਮਜਬੂਰ ਕਰ ਦਿੰਦੀ ਆ ਕਿ ਅਸੀਂ ਉਹਦੇ ਦਿੱਤੇ ਹੋਏ ਲੋਕਾਂ ਨੂੰ ਉਸੇ ਵਫ਼ਾਦਾਰੀ ਦੇ ਨਾਲ ਤਿਆਰ ਕਰੀਏ ਜਿਸ ਤਰ੍ਹਾਂ ਉਹ ਚਾਹੁੰਦਾ ਹੈ। ਅਤੇ ਉਹਦੇ ਲਈ ਸਭ ਤੋਂ ਵੱਡਾ ਜਿਹੜਾ ਹਥਿਆਰ ਹੈ ਉਹ ਕੀ ਹੈ ਜੀ? ਸਭ ਕੁਛ ਲਿਖਿਆ ਚਲੇ ਜਾਊਗਾ, ਗਿਆਨ ਚਲਾ ਜਾਊਗਾ, ਪਿਛਵਾਣੇ ਚਲੇ ਜਾਊਗਾ, ਹਰ ਚੀਜ਼ ਚਲੇ ਜਾਊਗੀ, ਪਰ ਮੁਹੱਬਤ ਹਮੇਸ਼ਾ ਕਾਇਮ ਰਹੂਗੀ। ਹਾਲੇਲੂਇਆ। ਹਾਲੇਲੂਇਆ। ਔਰ ਇਸ ਮੁਹੱਬਤ ਨੂੰ ਅਸੀਂ ਸਮਝਣਾ ਆ, ਸਾਡੀ ਇਹ ਜ਼ਿੰਮੇਵਾਰੀ ਹੈ। ਹਾਲੇਲੂਇਆ। ਤੁਸੀਂ ਦੇਖਦੇ ਆ ਅੱਗੇ ਲਿਖਦਾ ਹੈ ਤਿਮੋਥੀਅਸ, ਦੂਸਰਾ ਸੈਕਿੰਡ ਤਿਮੋਥੀਅਸ 2:4-7 ਵਰਸੇ 'ਚ, ਯਿਸੂ ਮਸੀਹ ਯਿਸੂ ਕੇ ਅੱਛੇ ਯੋਧਾ ਕੀ ਨਾਈ ਮੇਰੇ ਸਾਥ ਦੁੱਖ ਉਠਾ। ਹਾਲੇਲੂਇਆ। ਮੁਹੱਬਤ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਖਤਰਨਾਕ ਸਟੈਪ ਹੈ ਨਾ ਉਹ ਇਹ ਹੈ ਕਿ ਮੁਹੱਬਤ ਦੇ ਵਿੱਚ ਕਿਸੇ ਨੂੰ ਸੁੱਖ ਨਹੀਂ ਕਦੀ ਮਿਲਿਆ। ਇਹ ਕੀ ਹੈ ਭਲਾ? ਇਹ ਦੁੱਖ ਦੀ ਹੀ ਨਿਸ਼ਾਨੀ ਹੈ। ਹਾਲੇਲੂਇਆ। ਇਸ ਕਰਕੇ ਜਦੋਂ ਉਹਨੇ ਆਪਣੀ